ਰਾਜੇ ਦਾ ਮੱਲੀ ਆਉਣਾ ਲਾਮ ਲਾ ਕੇ ਹਾਰ ਸ਼ਿੰਗਾਰ ਰਾਣੀਏ ਰਾਜੇ ਆਉਂਦੇ ਨੂੰ ਬੁਰੇ ਹਾਲ ਹੋਏ ਰਾਜਾ ਵੇਖ ਕੇ ਹੈਰਾਨ ਅਸਚਰਜ ਹੋਇਆ ਮੱਲੀ ਜਗਿਆ ਨਾ ਸਮਾਧਾਨ ਕੋਈ ਬੈਠ ਪੁੱਛਦਾ ਰਾਣੀਏ ਦੱਸ ਮੈਨੂੰ ਵਕਤ ਸੰਧਿਆ ਦੇ ਚੜ ਪਲੰਘ ਸੋਈ ਕਾਦਰ ਯਾਰ ਸਲਵਾਨ ਦੀ ਗੱਲ ਸੁਣ ਕੇ ਰਾਣੀ ਉੱਠ ਕੇ ਧਰੋ ਦੇ ਨਾਲ ਰੋਈ ਮੀਮ ਮੈਨੂੰ ਕੀ ਪੁੱਛਣਾ ਰਾਜਿਆ ਵੇ ਮੇਰਾ ਦੁੱਖ ਕਲੇਜੜਾ ਜਾਲੀ ਹੋਈ ਜਾਏ ਪੁੱਛ ਖਾ ਪੁੱਤਰ ਆਪਣੇ ਨੂੰ ਜਿਹੜਾ ਭੋਰੇ ਕੋਤਲਾ ਪਾ ਲਈ ਹੋਈ ਉਹਨੂੰ ਰੱਖ ਤੇ ਦੇ ਜਵਾਬ ਸਾਨੂੰ ਸਾਡਾ ਸ਼ੌਕ ਜੇ ਤਾਂ ਦਿਲੋਂ ਟਾਲੀ ਹੋਈ ਕਾਦਰ ਯਾਰ ਜਦ ਝੂਠ ਪਹਾੜ ਜਿਹਦਾ ਰਾਣੀ ਰਾਜੇ ਨੂੰ ਤੁਰਤ ਸਿਖਾ ਲਈ ਹੋਈ ਨੂਨ ਨਾਉ ਲੈ ਕੇ ਖਾਂ ਉਸ ਗੱਲ ਦਾ ਤੂੰ ਜਿਹੜੀ ਗੱਲ ਪੂਰਨ ਤੈਨੂੰ ਆਖ ਗਿਆ ਜਿਹੜਾ ਨਾ ਤੇਰੇ ਮੰਦਾ ਬੋਲਿਆ ਸੁ ਉਸ ਨੂੰ ਦੇਵਾਂ ਪਾਹੇ ਮੇਰਾ ਪੁੱਤ ਕਿਹਾ ਅੱਜ ਨਾਲ ਮਾਓ ਕਰੇ ਸੁਖਨ ਐਸਾ ਭਲਕੇ ਦੇ ਖੱਟੀ ਮੈਨੂੰ ਖੱਟਿਆ ਕਾਦਰ ਯਾਰ ਫੇਰ ਹੋਈ ਬੇਦਾਦ ਨਗਰੀ ਅੰਨੇ ਰਾਜੇ ਦੇ ਪੂਰਨ ਹੈ ਵਸ ਪਿਆ ਵੇਖ ਰਾਜਾ ਮੰਦਾ ਹਾਲ ਮੇਰਾ ਰਾਣੀ ਆਪ ਦਿਲੋਂ ਦਰਦ ਦੱਸਿਆ ਈ ਪੁੱਤਰ ਪੁੱਤਰ ਮੈਂ ਆਖਦੀ ਰਹੀ ਮੂੰਹੋਂ ਪੂਰਨ ਵਰਤੀਆਂ ਵੰਗਰਾਂ ਹੱਸਿਆ ਈ ਵੀਣੀ ਕੱਢ ਕੇ ਦੱਸਦੀ ਵੇਖ ਚੂੜਾ ਹੱਥੀ ਵੰਗ ਤੇ ਹੱਥ ਵਲਸਾਇਆ ਈ ਕਾਦਰ ਯਾਰ ਮੈਂ ਜ਼ੋਰ ਵਿਖਾ ਲਿਆ ਈ ਪੂਰਨ ਤਦੋਂ ਮਾਲ ਤੋਂ ਨੱਸਿਆ ਈ ਹੇ ਹੋ ਖੜਾ ਦਿਲਗੀਰ ਰਾਜਾ ਰਤੋ ਰਤ ਅੱਖੀ ਮੱਥੇ ਵੱਟ ਪਾਏ ਪੱਥਰ ਦਿਲ ਹੋਇਆ ਸਕੇ ਪੁੱਤਰ ਵੱਲੋਂ ਦਿਲੋਂ ਗਜ਼ਬ ਦਾ ਭਾਂਬੜਾ ਮੱਚਦਾ ਜਾਏ ਮੱਛੀ ਵਾਂਗ ਤੜਫਦਾ ਰਾਤ ਰਿਹਾ ਕਦੀ ਪੈ ਲੰਮਾ ਕਦੀ ਉੱਠ ਬਹਿ ਕਾਦਰ ਯਾਰ ਮੰਦਾ ਦੁੱਖ ਇਸਤਰੀ ਦਾ ਪੂਰਨ ਜਿਉਂਦਾ ਕਿਸੇ ਸਬੱਬ ਰਹਿ ਲਾਮ ਲੂਤੀਆਂ ਰਹਿਣ ਨਾ ਦਿੰਦੀਆਂ ਨੇ ਨਾਲ ਨਾਲ ਛਾਂ ਸ਼ਹਿਰ ਵਿਰਾਨ ਕੀਤਾ ਮੁੱਢੋਂ ਗੱਲਾਂ ਵੀ ਹੁੰਦੀਆਂ ਆਈਆਂ ਨੇ ਅੱਗੇ ਕਈਆਂ ਦਾ ਅਲਖ ਧਿਆਨ ਕੀਤਾ ਪੂਰਨ ਨਾਲ ਅਵਲੜੀ ਹੋਣ ਲੱਗੀ ਜਿਸ ਦੀ ਮਾਂ ਇਹ ਸਾਫ ਰੁਮਾਨ ਕੀਤਾ ਕਾਦਰ ਯਾਰ ਚੜਿਆ ਦਿਨ ਸੁੱਖ ਦਾ ਜੀ ਰਾਜੇ ਬੈਠ ਚੌਕੀ ਇਸ਼ਨਾਨ ਕੀਤਾ।